संगरूर के भवानीगढ़ सब डिवीजन के गांव गहला में श्री गुरु नानक देव जी के चरण छोह होने के चलते पंजाब सरकार की ओर से गांव की नोहार हालत बदली जा रही है। जहां पंजाब सरकार की ओर से श्री गुरु नानक देव जी के 550वें गुरु पर्व को बड़े ही जोश के साथ मनाया जा रहा है, वहीं उसी के चलते भवानीगढ़ के इस गाँव गहला में श्री गुरु नानक देव जी ने अपने चरण डालकर गांव को पवित्र कर दिया था। वहीं पंजाब सरकार इस बार इस गांव को साफ सुथरा और इसकी नुहार बदलने की बात कर रही है। गांव में पार्क बन रहे हैं, गंदगी को साफ किया जा रहा है और पूरे गांव में एक जैसा रंग रोगन भी किया जा रहा है, जिसके चलते गांव के लोगों में बहुत खुशी है। लेकिन इसके साथ ही सरकार के खिलाफ थोड़ा गुस्सा भी है। दुख इस बात का है कि पंजाब सरकार की ओर से जो फंड गाँव की नुहार बदलने के लिए भेजा है, उसमें जिस जगह श्री गुरु नानक देव जी ने चरण डाले थे, जो गुरुद्वारा साहिब के अंदर की जगह है, वहां पर कुछ भी काम नहीं हो रहा। सिर्फ गांव और बाहर की जगहों पर ही पैसा खर्च हो रहा है। प्रशासन ने कमेटी को बोला है कि गुरुद्वारा साहिब में जो भी सजावट का काम होना है, उस पर गुरुद्वारा कमेटी खुद खर्च करे। गाँव के लोगों की मांग है कि जहाँ इतना पैसा बाहर लग रहा है, तो जिस जगह पर श्री गुरु नानक देव जी ने अपने चरण डाले थे, वहां पर भी पैसा सरकार को ही लगाना चाहिए और गुरुद्वारा साहिब को भी सजाना चाहिए। गौरतलब है कि गांव में सभी घरों को एक जैसा कलर किया जा रहा है, पार्क बनाए जा रहे हैं और गांव को सजाने के लिए रंग बिरंगे फूल और हरे भरे पौधे भी लगाए जा रहे हैं। यहां तक कि गांव के शमशान घरों में पैसा खर्च किया जा रहा है। भवानीगढ़ से ब्यूरो रिपोर्ट के साथ छिंदरपाल, आजाद टीवी न्यूज। हाँ जी, बहुत ही खुशी दी गल है जी। सरकार वालों बहुत वधिया उपराला कीता जा रहा है। सीटां वाला साहब तो चल के गुरु नानक देव जी साडे गहला पिंड दे विच इन्हां ने बहुत थोड़ा समा गुजारिया। इस दरख्त जो सामने देख रहे हो तुसीं, इत्थे इन्हां ने कुछ टाइम बैठ के समा गुजारिया। सरकार वालों हुण पंजाब लई कोई स्पैशल शताब्दी वरा जिहड़ा गुरु नानक देव 550 गुरता गद्दी दिवस मना रहे ने, उस करके जिस जिस जगह ते गुरु नानक देव जी गए ने, उस जगह दे लई उन्होंने स्पैशल ग्रांटा दे के काफ़ी डिवेलपमेंट कर रहे ने। पर एक गल दा सानू मलाल भी है, ते वो कहिंदे असीं भी जो भी कुछ करांगे वो गुरु घर दे अंदर नहीं कर सकते, पिंड दी नुहार बदलांगे। साडी बेनती यही है गुरु घर दे लई भी कुछ फंड जारी कीते जाण, तां कि जिस तरह ये देख रहे हो दरबार साहब बहुत इतिहासिक दरबार साहब है। इस जगह चरण छोह प्राप्त है गुरु नानक देव जी की। इस दी रख रखाव लई पेंट वगैरा लई असीं मंग करदे आं भी कोई स्पैशल ग्रांट गुरु घर लई भी दित्ती जावे। सुधार रहा उस विच जो सरकार वालों सानू सहायता दित्ती जा रही है, उस असीं बहुत खुश हाँ। जो रंग हो रहा साडे डिवेलपमेंट हो रही है, पौधे लग रहे ने, असीं वध तों वध सहयोग देवांगे ते गवर्नमेंट दा धन्नवाद करदे। ਮਾਧੋ ਸਿੰਘ ਜੀ, ਕੀ ਕੁਛ ਹੋ ਰਿਹਾ ਗੁਰਦੁਆਰੇ ਦੇ ਇਤਿਹਾਸ ਬਾਰੇ ਜਾਣਨਾ ਬਹੁਤ ਸਾਰਾ? ਗੁਰਦੁਆਰੇ ਜੀ, ਇੱਥੇ ਗੁਰੂ ਨਾਨਕ ਦੇਵ ਜੀ ਸੀਟਾਂ ਵਾਲੇ ਤੋਂ ਆਏ ਸੀ। ਇੱਥੇ ਪਹਿਲਾਂ ਕੋਈ ਦਰਖਤ ਖੜਾ ਸੀ ਛੋਟਾ ਜਿਹਾ, ਉਹ ਥੱਲੇ ਉਹਨੇ ਬੈਠੇ, ਉਹ ਜੜ ਹਾਲੇ ਵੀ ਉਹਦੇ ਵਿੱਚ ਹੈ ਵਿੱਚ ਉਹਦੇ। ਅੱਛਾ ਜੀ। ਉਹ ਜੜ ਨੂੰ ਮਹਿਸੂਸ ਕਰਕੇ ਮਤਲਬ ਪੱਦ ਵਿੱਚ ਰੱਖੀ ਹੋਈ ਹੈ, ਜਿਹੜਾ ਥੜਾ ਬਣਾਇਆ ਮਹਾਰਾਜ ਦਾ ਉਹਦੇ ਵਿੱਚ ਰੱਖੀ ਹੋਈ ਉਹਨੇ ਜੜ। ਅੱਛਾ ਜੀ। ਅਤੇ ਉਹ ਜੜ ਦੇ ਥੱਲੇ, ਉਹ ਦਰਖਤ ਦੇ ਥੱਲੇ ਆ ਕੇ ਬੈਠੇ ਸੀ। ਉਹਦੇ ਮਤਲਬ ਇਹਨਾਂ ਦੇ ਯਾਦਗਾਰ ਦੇ ਵਿੱਚ ਇਹ ਗੁਰਦੁਆਰਾ ਪਹਿਲਾਂ ਬਣਿਆ ਸੀਗਾ, ਇਹ ਛੋਟਾ ਹੋਣ ਕਰਕੇ ਉੱਧਰ ਹੋਰ ਬਣਾ ਲਿਆ ਇਹਨਾਂ ਨੇ। ਅਤੇ ਵੈਸੇ ਗੁਰੂ ਨਾਨਕ ਦੇਵ ਜੀ ਇੱਥੋਂ ਫਿਰ ਗਾਹਾਂ ਦੂਜਿਆਂ ਗੁਰਦੁਆਰਿਆਂ 'ਚ ਗਏ, ਨਾਨਕ ਨਾਲ ਗਏ, ਇੱਧਰੋਂ ਇੱਥੇ ਆਏ ਜ਼ਰੂਰ ਸੀ। ਸਰਕਾਰ ਵੱਲੋਂ ਹੁਣ ਉਪਰਾਲਾ ਕੀਤਾ ਜਾ ਰਿਹਾ, ਇਹਨੂੰ ਚਰਨ ਛੋਹ ਪ੍ਰਾਪਤ ਕਰਕੇ ਇੱਥੇ ਪੈਸਾ ਖਰਚ ਕੀਤਾ ਜਾ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਕਰ ਕਰੇ ਜੀ, ਜਿੰਨਾ ਮਰਜ਼ੀ ਕਰੇ ਕਰਨਗੇ, ਸੇਵਾ ਬੰਦੇ ਸੇਵਾ ਕਰਨਗੇ ਸਾਰੇ ਬੰਦੇ। ਕੀ ਕੁਛ ਹੋ ਰਿਹਾ ਪਿੰਡ ਤਿਆਰੀਆਂ ਜੀ ਗੁਰਪੁਰਬ ਦੇ ਮੌਕੇ? ਹਾਲ ਤਾਂ ਜੀ ਰੰਗ ਰੋਗਨ ਸ਼ੁਰੂ ਕੀਤਾ ਨਾ, ਹਾਲੇ ਰੰਗ ਰੋਗਨ ਤਾਂ ਇੰਨਾ ਹੋਇਆ ਨਹੀਂ, ਸ਼ੁਰੂ ਕਰਦੇ ਜੀ ਸੇਵਾ। ਬੂਟੇ ਵਗੈਰਾ ਵੀ ਲੱਗ ਰਹੇ ਨੇ? ਬੂਟੇ ਵਗੈਰਾ ਵੀ ਲਾਉਣਗੇ। ਪਿੰਡ 'ਚ ਖੁਸ਼ੀ ਵੀ ਲਹਿਰ ਇਸ ਗੱਲ ਨੂੰ ਲੈ ਕੇ? ਪਿੰਡ 'ਚ ਖੁਸ਼ੀ ਲਹਿਰ ਹੋ ਜਾਂਦੀ ਹੈ, ਗੁਰੂ ਨਾਨਕ ਦੇਵ ਜੀ ਐਡੇ ਵੱਡੇ ਗੁਰੂ ਸੀ। ਟੱਪਾ ਨੀ ਗੁਰਦੁਆਰਾ ਦਿੰਦੇ ਤੇ ਉਦੋਂ ਇੱਥੇ ਵਿੜਾ ਤੀ, ਕਿਤੇ ਇੱਥੋਂ ਛੀਟਾ ਤੋਂ ਚੱਲ ਕੇ ਗੁਰੂ ਨਾਨਕ ਦੇਵ ਜੀ ਉਰੇ ਆਏ। ਉਹ ਪਹਿਲਾਂ ਕਿਸੇ ਨੇ ਗੌਰ ਨਹੀਂ ਕਰੀ ਜੀ, ਹੁਣ ਇਤਿਹਾਸ 'ਚ ਇਹ ਹੈਗਾ। ਪਹਿਲਾਂ ਆਇਆ ਜੀ ਛੀਟਾ ਵਾਲੇ ਜੀ। ਅੱਛਾ ਜੀ। ਫਿਰ ਛੀਟਾ ਤੋਂ ਸਾਡੇ, ਫਿਰ ਨਾਨਕੀਆਂ ਵਾਲੇ ਸਾਹਿਬ ਗਏ ਨੇ, ਫਿਰ ਕੋਈ ਸਾਹਿਬ ਗਏ ਨੇ ਇੱਥੋਂ ਚੱਲ ਕੇ। ਹਾਂ,
ਤੇ ਹੁਣ ਤੁਹਾਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਪਿੰਡ ਨੂੰ ਰੰਗ ਸਫੇਦੇ ਦਾ ਕੰਮ ਚੱਲ ਰਿਹਾ ਕੀ ਕੁਛ ਹੋ ਰਿਹਾ ਪਿੰਡ ਦੇ ਵਿੱਚ ਖੁਸ਼ੀ ਬਹੁਤ ਆ ਜੀ ਹੁਣ ਹੋਈ ਜਾਵੇ ਕੋਈ ਨਾਰਾਜ਼ ਨਾ ਹੋਈ ਜਾਵੇ ਗੰਦ ਨਿਕਲਦਾ ਪਿੰਡ ਦਾ ਕੀ ਕੁਛ ਹੋ ਰਿਹਾ ਆਹ ਰੰਗ ਕਰਨ ਲੱਗੇ ਨੇ ਹਾਲੇ ਬੂਟੇ ਬਾਟੇ ਜੇ ਲਵਾ ਰਹੇ ਨੇ ਵਿੱਚ ਖੁਸ਼ੀ ਮਹਿਸੂਸ ਹੋ ਰਹੀ ਤੁਹਾਨੂੰ ਹਾਂਜੀ ਹਾਂ ਇੰਨੇ ਕੰਮ ਹੋ ਰਹੇ ਨੇ ਸਾਨੂੰ ਬਹੁਤ ਖੁਸ਼ੀ ਵੀ ਹੈ ਅਤੇ ਸਾਨੂੰ ਸਰਕਾਰ ਨਾਲ ਥੋੜ੍ਹਾ ਮਲਾਲ ਵੀ ਹੈ ਕਿ ਜਿੱਥੇ ਗੁਰੂ ਨਾਨਕ ਦੇਵ ਜੀ ਦੇ ਅੰਦਰ ਚਰਨ ਛੋਹ ਨੇਗੇ ਉੱਥੇ ਸਰਕਾਰ ਪੈਸਾ ਨਹੀਂ ਲਾ ਰਹੀ ਅਤੇ ਬਾਹਰ ਪੈਸਾ ਲਾ ਰਹੀ ਹੈਗੀ ਅਤੇ ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਕਿ ਦਰਬਾਰ ਸਾਹਿਬ ਦੇ ਅੰਦਰ ਵੀ ਸਰਕਾਰ ਨੂੰ ਪੈਸੇ ਲਾਉਣੇ ਚਾਹੀਦੇ ਅਮਰਿੰਦਰ ਸਿੰਘ ਜੀ ਗੁਰਪੁਰਬ ਆ ਰਿਹਾ ਅਤੇ ਬੜੇ ਜੋਸ਼ ਨਾਲ ਪਿੰਡ ਦੇ ਵਿੱਚ ਸਰਕਾਰ ਵੱਲੋਂ ਕੰਮ ਕਰਵਾਇਆ ਜਾ ਰਿਹਾ ਜੀ ਅਤੇ ਤੁਹਾਡੇ ਵੱਲੋਂ ਕੀ ਤਿਆਰੀ ਚੱਲ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਮਹਾਰਾਜ ਬੇਨਤੀ ਇਸ ਤਰ੍ਹਾਂ ਹੈ ਸਾਡੇ ਨਗਰ ਵਿੱਚ ਗੁਰੂ ਨਾਨਕ ਮਹਾਰਾਜ ਜੀ ਨੇ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ ਇਸ ਪਵਿੱਤਰ ਸਥਾਨ 'ਤੇ ਗੁਰੂ ਕੇ ਲੰਗਰਾਂ ਦੇ ਬੜਾ ਜ਼ੋਰਾਂ ਸ਼ੋਰਾਂ ਕੰਮ ਚੱਲ ਰਿਹਾ ਮਿਠਾਈਆਂ ਬਣ ਰਹੀਆਂ ਨੇ ਸ਼ੱਕਰਪਾਰੇ ਬਣ ਰਹੇ ਨਮਕੀਨ ਵਗੈਰਾ ਬਣ ਰਿਹਾ ਇਹ ਗੁਰੂ ਮਹਾਰਾਜ ਦੇ ਗੁਰਪੁਰਬ ਮੁੱਖ ਰੱਖ ਕੇ ਮਨਾਇਆ ਸੰਗਤ ਦੇ ਵਿੱਚ ਬੜਾ ਉਤਸ਼ਾਹ ਹੈ ਬਹੁਤ ਸੰਗਤਾਂ ਉਤਸ਼ਾਹ ਨਾਲ ਕੰਮ ਕਰ ਰਹੀਆਂ ਨੇ ਅਤੇ ਗੁਰੂ ਨਾਨਕ ਮਹਾਰਾਜ ਚਰਨ ਛੋਹ ਪ੍ਰਾਪਤ ਸਥਾਨ ਹੈ ਗੁਰੂ ਨਾਨਕ ਮਹਾਰਾਜ ਇਹ ਲੰਗਰ ਫਿਰ ਦਿਨ ਰਾਤ ਤਿਆਰ ਹੁੰਦਾ ਜੀ ਹਾਂਜੀ ਹਾਂ ਦਿਨ ਰਾਤ ਤਿਆਰ ਜਿਉਂ ਜਿਉਂ ਹੁਕਮ ਆਈਆਂ ਸੰਗਤਾਂ ਵਿੱਚ ਵਰਤਾਉਣ ਵਾਸਤੇ ਦਿਨ ਰਾਤ ਜਿਸ ਤਰ੍ਹਾਂ ਵੀ ਸੰਗਤਾਂ ਨੂੰ ਆਰਡਰ ਹੁਕਮ ਲਾਦਾ ਉਸੇ ਤਰ੍ਹਾਂ ਹੀ ਤਿਆਰ ਕੀਤਾ ਜਾਂਦਾ ਜੀ ਜਿਸ ਤਰ੍ਹਾਂ ਸੰਗਤਾਂ ਵਰਤਾਉਣ ਵਾਸਤੇ ਜਿੱਥੇ ਜਿੱਥੇ ਵੀ ਹੁਕਮ ਲਾਦਾ ਵਰਤਾਉਣ ਮਹਾਰਾਜ ਗੁਰਪੁਰਬ ਨੂੰ ਮੁਕਰਾ ਕੇ ਉੱਥੇ ਵਰਤਾਇਆ ਜਾਂਦਾ ਹੈ ਇੱਥੇ ਦਿਨ ਰਾਤ ਸੰਗਤਾਂ ਬਹੁਤ ਸੇਵਾਦਾਰ ਬਹੁਤ ਕੰਮ ਕਰਦੇ ਨੇ ਜਿਹਨੀਆਂ ਸੰਗਤਾਂ ਉਤਸ਼ਾਹ ਬਹੁਤ ਜ਼ਿਆਦਾ ਮਾਈ ਲੋਕ ਭਾਈ ਲੋਕ ਬਹੁਤ ਵੱਡੀ ਪੱਧਰ 'ਤੇ ਕੰਮ ਕਰਦੇ ਨੇ ਇਸੇ ਗੱਲ ਨਹੀਂ ਹੈ ਅਤੇ ਕੀ ਕੀਤਾ ਜਾ ਰਿਹਾ ਕਿਹੜਾ ਪਿੰਡ ਹੈ ਜਿੱਥੇ ਤੁਸੀਂ ਪੈਸਾ ਪੰਜਾਬ ਸਰਕਾਰ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਪਿੰਡਾਂ ਦੇ ਵਿੱਚੋਂ ਬਲਾਕ ਭਵਾਨੀਗੜ੍ਹ ਦੇ ਅੰਡਰ ਗਹਿਲਾ ਪਿੰਡ ਹੈਗਾ ਜਿੱਥੇ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਹੈਗਾ ਗੁਰੂ ਨਾਨਕ ਦੇਵ ਜੀ ਇਸ ਪਿੰਡ ਦੇ ਵਿੱਚ ਆਏ ਸੀ ਉੱਥੇ ਉਹਨਾਂ ਨੇ ਵਿਸ਼ਰਾਮ ਕੀਤਾ ਸੀਗਾ ਇਸ ਪਿੰਡ ਦੇ ਵਿੱਚ ਪੰਜਾਬ ਸਰਕਾਰ ਦੀ ਸਕੀਮ ਤਹਿਤ ਪੰਜਾਬ ਸਰਕਾਰ ਆ ਜਿਹੜੀ ਪਿੰਡ ਦੇ ਜਿਹੜੇ ਵੀ ਕੰਮ ਪੈਂਡਿੰਗ ਨੇਗੇ ਉਹ ਸਾਰੇ ਕੰਮ ਕਰਵਾਉਣ ਜਾ ਰਹੀ ਆ ਜਿਵੇਂ ਕਿ ਪਿੰਡ ਦੇ ਵਿੱਚ ਐਸੀ ਸ਼ਮਸ਼ਾਨ ਘਾਟ ਦਾ ਕੰਮ ਚੱਲ ਰਿਹਾ ਹੈਗਾ ਉਸ ਤੋਂ ਬਿਨਾਂ ਜਨਰਲ ਸ਼ਮਸ਼ਾਨ ਘਾਟ ਦਾ ਕੰਮ ਆ ਜਿਹੜਾ ਉੱਥੇ ਪੇਂਟ ਦਾ ਕੰਮ ਹੋਣ ਵਾਲਾ ਪੇਂਟ ਦਾ ਕੰਮ ਹੋਏਗਾ ਉਸ ਤੋਂ ਬਿਨਾਂ ਪਿੰਡ ਦੀ ਕੁਛ ਡਿਮਾਂਡ ਸੀ ਲਾਈਟਾਂ ਦੀ ਡਿਮਾਂਡ ਸੀ ਪਿੰਡ ਦੇ ਵਿੱਚ CCTV ਕੈਮਰਾਜ਼ ਦੀ ਡਿਮਾਂਡ ਸੀਗੀ ਗਲੀਆਂ ਨਾਲੀਆਂ ਦੀ ਡਿਮਾਂਡ ਸੀ ਪਲੇਗਰਾਊਂਡ ਦੀ ਡਿਮਾਂਡ ਸੀਗੀ ਉਸ ਤੋਂ ਬਿਨਾਂ ਗੁਰਦੁਆਰਾ ਸਾਹਿਬ ਦੇ ਨਾਲ ਪਾਰਕ ਬਣਾਉਣ ਦੀ ਡਿਮਾਂਡ ਸੀਗੀ ਇਹ ਸਾਰੇ ਕੰਮ ਨੇ ਜਿਹੜੇ ਉਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਮਾਨਯੋਗ DC ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਕੰਮ ਨੇ ਉਹ ਕਰਵਾਏ ਜਾ ਰਹੇ ਨੇਗੇ ਕੰਮ ਨੇ ਜਿਹੜੇ ਉਹ 20 ਤਰੀਕ ਤੋਂ ਪਹਿਲਾਂ ਲਗਭਗ ਕੰਮ ਨੇ ਜਿਹੜੇ ਉਹ ਪਲਾਂਟੇਸ਼ਨ ਹੈਗਾ ਜਿਸ ਤਰ੍ਹਾਂ ਪਲੇਗਰਾਊਂਡ ਹੈਗਾ ਗਾ ਪਾਰਕ ਹੈਗਾ ਸਕੂਲ ਦੇ ਵਿੱਚ ਆਰਟ ਵਰਕ ਹੈਗਾ ਗਾ ਇਹ ਕੰਮ ਨੇ ਜਿਹੜੇ ਉਹ ਕਰਵਾ ਦਿੱਤੇ ਜਾਣਗੇ ਇਸ ਤੋਂ ਬਿਨਾਂ ਫਿਰਨੀ ਦੇ ਉੱਤੇ ਪੇਂਟ ਦਾ ਕੰਮ ਹੈਗਾ ਪਾਰਕ ਦਾ ਕੰਮ ਹੈਗਾ ਅਤੇ ਉਸ ਤੋਂ ਬਿਨਾਂ ਜਿਹੜੀ ਪਲਾਂਟੇਸ਼ਨ ਹੈਗੀ ਆ ਫਿਰਨੀ ਦੇ ਉੱਤੇ ਇਹ ਕੰਮ ਵੀ ਜਿਹੜੇ 20 ਤਰੀਕ ਤੋਂ ਪਹਿਲਾਂ ਮੁਕੰਮਲ ਕਰ ਲਏ ਜਾਣ ਫਿਰਨੀ ਦੇ ਉੱਪਰ ਜਿਹੜੇ ਮਕਾਨ ਆ ਲੋਕਾਂ ਦੇ ਘਰ ਉਹਨਾਂ ਦੀ ਗੱਲ ਕਰ ਰਹੇ ਹੋ ਬਿਲਕੁਲ ਜੀ ਫਿਰਨੀ ਦੇ ਉੱਤੇ ਜਿਹੜੇ ਮਕਾਨ ਲੱਗਦੇ ਨੇ ਗੁਰਦੁਆਰਾ ਸਾਹਿਬ ਵਾਲੀ ਲਾਈਨ ਦੇ ਵਿੱਚ ਉੱਥੇ ਵੀ ਅਸੀਂ ਪੇਂਟ ਦੀ ਪ੍ਰਪੋਜ਼ਲ ਤਿਆਰ ਕੀਤੀ ਹੈਗੀ ਉੱਥੇ ਵੀ ਪੇਂਟ ਕਰਵਾਇਆ ਜਾਏਗਾ ਸਾਰੇ ਘਰਾਂ ਨੂੰ ਰੰਗ ਕੀਤਾ ਜਾਊਗਾ ਸਰਕਾਰ ਵੱਲੋਂ ਮੇਨ ਬਾਹਰਲੀ ਦੀਵਾਰ ਦੇ ਉੱਤੇ ਅਤੇ ਫਿਰ ਉਸ ਤੋਂ ਬਾਅਦ ਸਮਾਗਮ ਦੇ ਕੀ ਕੀਤਾ ਜਾ ਰਿਹਾ ਸਮਾਗਮ ਦੇ ਵਿੱਚ 20 ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ਨ ਹੋਏਗਾ ਉਸ ਤੋਂ ਬਾਅਦ ਉਹਨਾਂ ਦੇ ਪ੍ਰਕਾਸ਼ਨ ਤੋਂ ਬਾਅਦ ਭੋਗ ਪਾਏ ਜਾਣਗੇ ਅਤੇ ਲੰਗਰ ਵੀ ਚੱਲੇਗਾ ਕੋਈ ਮੁੱਖ ਮਹਿਮਾਨ ਦੇ ਤੌਰ 'ਤੇ ਕੌਣ ਮੁੱਖ ਮਹਿਮਾਨ ਦੇ ਤੌਰ 'ਤੇ ਹਲੇ ਡਿਸਾਈਡ ਨਹੀਂ ਹੋਇਆ ਜੀ ਬਾਕੀ ਧਾਰਮਿਕ ਫੰਕਸ਼ਨ ਆ ਮੁੱਖ ਮਹਿਮਾਨ ਵਾਲੀ ਨਹੀਂ ਗੱਲ ਹੁੰਦੀ ਜੋ ਵੀ ਆਊਗੀ ਉਹ ਸੰਗਤ ਦੇ ਤੌਰ 'ਤੇ ਆਉਣਗੇ